बाकी मित्रों पुस्तक मेला देख के हम आप चले जी वापसी से, ज़्यादा मैं व्लॉग नहीं बनाया इतने। आ वा जी जीवनी, आ वा जी बिरहा तू सुल्तान। लो जी मित्रों इतों बारे कर लो दर्शन। वाहगुरु वाहगुरु, बहुत सोहना स्थान, धन धन बाबा बुढ़ा साहब जी मेहर करन। इधर देखो बारे पास इन्होंने आ गमले किडे सोहने रखे हुए आ। लो जी मित्रों करते हैं जी दर्शन, नाल तुहानू कराने आ। लो वे मित्रों फाइनली आप पहुंच चले हैं जी बाबा बुढ़ा साहब से, हम तुहानू कराने जी दर्शन। सत श्री अकाल दोस्तों, मैं थोड़ा अपना हरमन भल्लर तो लैके आया थोड़े वास्ते एक नवा व्लॉग। अज का व्लॉग मित्रों शुरू कर लगा डेली रूटीन विचों, तो पर व्लॉग किधर चल जाना है, शायद आप घूमने फिरने भी जा रहे हैं। हाल की घड़ी मैं चला पारस के नाल, तो उस तो बाद शायद कि घूम का प्लैन भी है, शायद गुरु घर भी जावे। सो जिदा का भी व्लॉग है अभी वेले तो चैनल, जिन्होंने हाल तक सबसक्राइब नहीं किया चैनल सबसक्राइब कर लो, सिर्फ आप ज़्यादा टाइम नहीं वेस्ट करते, व्लॉग में आप शुरू करते हैं। महाराज पारस जी की हाल जे, फिर चलिए घूमन फिर अच कद लै जाइए तुम। की पेवन लगे फिर बह गए इतने तेरा बड़ा जी गुरुवार तेरा व्लॉग वे के इतने जड़े सिरा जा जला, बड़े जड़े मैंने मिल के कहते कहते पारस पूरी हत करता वीर सौ लगे है। मैनू एक कलोनी चो मुंडे ने कहा सौ लगे, सच्ची गया यार मजाक नहीं कर रहा। ठीक ठीक लो जी मित्रों बैठे हाँ जी आप दो मिनट वास्ते, हम चलते आप हम सोचे फाइनली गुरु घर मत्था टेकन जा, आप इतने जावे जी बाबा बुढ़ा साहब मत्था टेकन, उत्थे दर्शन मेले करा, उतों बाद फिर वेखते हैं शायद एक होर व्लॉग बना वा, तो जिमें भी अच्छा दिन रहेगा तो वेख लियो व्लॉग के, बाकी हम देखते हैं कि बना। लो भी मित्रों आप बैठे जी ओम जूस बार से, अपने आ चुके हैं जी बनैना शेक, तो हम टेस्ट करते हैं। क्या बात है मित्रों, कहते हैं कि आइसक्रीम भी ऐड की हुई है इन्होंने, हम पी के तुम दस दें जी टेस्ट। घंटे टेस्ट मित्रों आइसक्रीम का फ्लेवर आ गया बच्चों पूरा, तो घंटा टेस्ट मतलब बनैना पूरा वो फ्लेवर आ रहा वा, मैं सोचा नहीं आऊगा पर आ रहा। लो भी पहला आप जूस पीन आए हाँ जी ओम जूस बार से, जोड़ा कि है जी सुल्तानवेड रोड से, तो हम चलते हैं जूस पी के, बस चलिए यार अगे बड़े लेट हो गए हाँ। लो जी मित्रों फाइनली आप पहुँच गए जी बाबा बुढ़ा साहिब, तो हम करते हैं जी दर्शन, बड़े दिनों का मूँह क्ढन ही मैं आना आना वा, तो फाइनली आप आ ही गए हाँ, नाल आप करते दर्शन नाल तुहानू कराने। पिछले व्लॉग च भी एक दो व्लॉग मैं बनाया ही पहला, तीन चार व्लॉग तो पहला, तो उदो मैं इधर आया ही लागे, तो उदो दर्शन करके गए हाँ, पर मैं व्लॉग नहीं बनाया ही, अज आप बनाने नाल दर्शन करते नाल तुहानू कराने। धन धन बाबा बुढ़ा साहब जी सच्चे पातशाह जी कृपा करो वाहगुरू जी। लो जी मित्रों आप करते दर्शन नाल तुहानू कराने, बाबा बुढ़ा साहब जी झबाल वाली साइड वाला गुरद्वारा साहब आ, तो झबाल नाल पिंड पैंदा ठठा पिंड पैंदा मोड़ तो, वाहगुरू वाहगुरू। लो जी मित्रों करते हैं जी दर्शन नाल तुहानू कराने, वाहगुरू मेहर करे वाहगुरू, धन गुरु रामदास, धन धन बाबा बुढ़ा साहब जी, वाहगुरु जी कृपा करो, वाहगुरु वाहगुरु वाहगुरु। जी मित्रों दर्शन कर रहे हैं आप, तो हम तुम विखाने जी इतों की पार्क, थोड़ी छोटी जी पार्क बनाई हुई है, वाहेगुरु बहुत सोहनी पार्क आ। इधर गुरद्वारा साहब आ बाबा बुढ़ा साहब जी का देख सकते हो तुसी, वाहेगुरु वाहेगुरु बाबा जी मेहर करना सारिया के उत्ते। अज मेरे हिसाब न मैं बहुत देर बाद काफ़ी देर बाद आया बाबा बुढ़ा साहब, आप पौ मिनट के मेले तो आए हाँ, उस तो बाद शायद जाए
ਉਦੋਂ ਵੀ ਮੇਰੇ ਹਿਸਾਬ ਨਾਲ ਬਾਬਾ ਬੁੱਢਾ ਸਾਹਿਬ ਨਹੀਂ ਮੱਥਾ ਟੇਕ ਕੇ ਗਏ ਹਾਂ। ਪਿਛਲੀ ਵਾਰੀ ਜਦੋਂ ਮੈਂ ਆਇਆ ਸੀ ਪਰ ਮੈਂ ਵਲੋਗ ਨਹੀਂ ਬਣਾਇਆ, ਅਤੇ ਅੱਜ ਮੈਂ ਸੋਚਿਆ ਮੈਂ ਚੱਲ ਇਸੇ ਬਹਾਨੇ ਤੁਹਾਨੂੰ ਦਰਸ਼ਨ ਕਰਾ ਆਉਂਦੇ ਹਾਂ ਅਤੇ ਸਰੋਵਰ ਦੀ ਹੁਣ ਪਰਿਕਰਮਾ ਕਰਨ ਲੱਗੇ ਹਾਂ। ਉਸ ਤਰ੍ਹਾਂ ਮਿੱਤਰੋ ਅੱਜ ਦਿਨ ਪੂਰਾ ਲੱਗਾ ਹੋਇਆ ਵਾ, ਧੁੱਪ ਤੁਸੀਂ ਦੇਖ ਸਕਦੇ ਹੋ ਕਿੰਨੀ ਨਿਕਲੀ ਆ। ਆਪਾਂ ਹੁਣ ਇਸ ਟਾਈਮ ਹੋਣ ਡਿਆ ਜੀ 1:30 ਦਾ ਟਾਈਮ ਹੋਣ ਡਿਆ, 2 ਵਜੇ ਚੱਲੇ ਆ ਅਤੇ ਇਸ ਟਾਈਮ ਆਏ ਹਾਂ ਹੁਣ ਪਰਿਕਰਮਾ ਕਰ ਰਹੇ ਹਾਂ। ਨਾਲ ਦਰਸ਼ਨ ਕੀਤੇ ਗੁਰੂ ਸਾਹਿਬ ਦੇ, ਬਹੁਤ ਵਧੀਆ ਲੱਗਿਆ, ਸ਼ੁਕਰ ਹੈ ਗੁਰੂ ਸਾਹਿਬ ਜੀ ਦਾ ਦਰਸ਼ਨ ਕਰਾਉਣ ਵਾਸਤੇ। ਅਤੇ ਨਾਲ ਮੈਂ ਤੁਹਾਨੂੰ ਕੋਸ਼ਿਸ਼ ਕਰਨੀ ਆ ਜੀ ਦਰਸ਼ਨ ਕਰਵਾਉਣ ਦੀ। ਜੇ ਵਲੋਗ ਵਧੀਆ ਲੱਗਦਾ ਹੁੰਦਾ ਮਿੱਤਰੋ ਸ਼ੇਅਰ ਕਰਦੇ ਕਰੋ, ਇਸੇ ਬਹਾਨੇ ਤੁਹਾਡੇ ਦੁਆਰਾ ਕੋਈ ਬਾਹਰ ਵੀਰ ਭਰਾ ਜਿਹੜੇ ਬੈਠੇ ਨੇ ਉਹ ਦਰਸ਼ਨ ਕਰ ਲਿਆ ਕਰਨਗੇ। ਮੈਂ ਕੋਸ਼ਿਸ਼ ਕਰਦਾ ਰਹਿੰਦਾ ਜਿੱਥੇ ਵੀ ਕਿ ਗੁਰੂ ਘਰ ਜਾਵਾਂ ਜਾਂ ਹੋਰ ਵੀ ਕਿਸੇ ਵਧੀਆ ਥਾਂ ਜਾਵਾਂ ਅਤੇ ਉੱਥੋਂ ਦੇ ਮੈਂ ਕਰਾਉਂਦਾ ਰਹਿੰਦਾ ਇੱਦਾਂ ਹੀ, ਅਤੇ ਮਤਲਬ ਵਲੋਗ ਵਗੈਰਾ ਬਣਾਉਂਦਾ ਰਹਿੰਦਾ ਅਤੇ ਗੁਰੂ ਘਰ ਵੀ ਜਾਈਦਾ ਯਾਰ। ਜਦੋਂ ਵੀ ਮੈਂ ਜਾਵਾਂ ਮੈਂ ਥੋੜ੍ਹਾ ਬਹੁਤਾ ਵਲੋਗ ਜ਼ਰੂਰ ਬਣਾਉਂਦਾ। ਇਸੇ ਬਹਾਨੇ ਜਿਹੜੇ ਆਪਣੇ ਬਾਹਰ ਵੀਰ ਭਰਾ ਬੈਠੇ ਆ ਜਿਹੜੇ ਵਲੋਗ ਵਹਿੰਦੇ ਆ ਉਹਨਾਂ ਮੈਂ ਦਰਸ਼ਨ ਹੋਇਆ ਕਰਨਗੇ। ਇਸੇ ਬਹਾਨੇ ਸ਼ੇਅਰ ਕਰਦਾ ਕਰੋ ਯਾਰ ਆਪਣੇ ਵੀਰਾਂ ਭਰਾਵਾਂ ਤੱਕ ਜਿਹੜੇ ਵਿਚਾਰੇ ਬਾਹਰ ਬੈਠੇ ਕੰਟਰੀਆਂ 'ਚ ਨਾ, ਇੱਦਾਂ ਉਹ ਵੀਡੀਓ ਦੇ ਰਾਹੀਂ ਮਤਲਬ ਵਲੋਗ ਦੇ ਰਾਹੀਂ ਦਰਸ਼ਨ ਕਰ ਸਕਣ। ਬਾਬਾ ਬੁੱਢਾ ਸਾਹਿਬ ਝਬਾਲ ਅੱਜ ਮੱਥਾ ਟੇਕਣਾ ਆ ਅਤੇ ਮੈਂ ਚਲੋ ਇੱਕ ਛੋਟਾ ਜਿਹਾ ਵਲੋਗ ਬਣਾ ਲੈਂਦੇ 10 ਮਿੰਟ ਦਾ, 10-12 ਮਿੰਟ ਦਾ, ਅਤੇ ਬਸ ਹੁਣ ਪਰਿਕਰਮਾ ਕਰ ਰਹੇ ਸਰੋਵਰ ਦੀ। ਸਾਹਮਣੇ ਗੁਰਦੁਆਰਾ ਸਾਹਿਬ ਇੱਧਰ, ਅਤੇ ਬਸ ਹੁਣ ਪਰਿਕਰਮਾ ਕਰਕੇ ਮੱਥਾ ਟੇਕ ਲਿਆ ਜੀ ਪਹਿਲਾਂ ਆਪਾਂ, ਹੁਣ ਫਿਰ ਆਪਾਂ ਕਰਨ ਲੱਗੇ ਹਾਂ ਜੀ ਵਾਪਸੀ। ਅੱਜ ਮੈਂ ਕੋਈ ਖਾਸ ਜ਼ਿਆਦਾ ਕੰਟੈਂਟ ਤਾਂ ਨਹੀਂ ਬਣਾਇਆ, ਬਸ ਇਹ ਸੀ ਕਿ ਮੈਂ ਚਲੋ ਅੱਜ ਸੋਚਿਆ ਸੀ ਸਵੇਰ ਦਾ ਰੱਖਿਆ ਕਿ ਬਾਬਾ ਬੁੱਢਾ ਸਾਹਿਬ ਜਾਵਾਂਗੇ ਨਾਲ ਮੱਥਾ ਟੇਕਾਂਗੇ, ਨਾਲ ਥੋੜ੍ਹਾ ਬਹੁਤਾ ਵਲੋਗ ਬਣਾ ਲਾਂਗੇ, ਨਾਲ ਤੁਹਾਨੂੰ ਦਰਸ਼ਨ ਕਰਾਂਗੇ, ਨਾਲ ਆਪ ਦਰਸ਼ਨ ਕਰ ਲਾਂਗੇ। ਸੋ ਇਸ ਤਰ੍ਹਾਂ ਦਾ ਕੰਟੈਂਟ ਬਣਾਉਣ ਦੀ ਥੋੜ੍ਹੀ ਕੋਸ਼ਿਸ਼ ਕੀਤੀ ਹੈ, ਜੇ ਤੁਸੀਂ ਇੱਦਾਂ ਸਪੋਰਟ ਕਰੋਗੇ ਅਤੇ ਸ਼ੇਅਰ ਕਰਦੇ ਕਰੋ ਫਿਰ ਆਪਾਂ ਵਧੀਆ ਵਧੀਆ ਗੁਰਦੁਆਰਾ ਸਾਹਿਬ ਦੇ ਦਰਸ਼ਨ ਤੁਹਾਨੂੰ ਕਰਵਾਇਆ ਕਰਾਂਗੇ। ਮੈਂ ਮੂੰਹ ਤਾਂ ਨਹੀਂ ਕਰਦਾ ਹਰ ਇੱਕ ਗੁਰਦੁਆਰਾ ਜਾਣ ਦਾ, ਪਰ ਜਿੰਨੇ ਕੁ ਮੇਰੇ ਕੋਲ ਕੋਸ਼ਿਸ਼ ਹੋਈ ਮੈਂ ਜਾਇਆ ਕਰੂੰਗਾ ਜ਼ਰੂਰ। ਅੱਗੇ ਵੀ ਜਾਈਦਾ ਪਰ ਵਲੋਗ ਮੈਂ ਬਣਾਉਂਦਾ ਹੁੰਦਾ ਸੀ ਪਹਿਲੇ, ਜਦੋਂ ਵਲੋਗਿੰਗ ਸ਼ੁਰੂ ਕੀਤੀ ਉਦੋਂ ਮੈਂ ਕਾਫੀ ਗੁਰਦੁਆਰਾ ਸਾਹਿਬ ਦੇ ਵਿਖਾਏ ਹੋਏ ਆ। ਬਾਕੀ ਤੁਸੀਂ ਜੇ ਸਪੋਰਟ ਕਰੋਗੇ ਫਿਰ ਮੈਂ ਚੰਗੀ ਤਰ੍ਹਾਂ ਬਣਾਊਂਗਾ। ਵਾਹਿਗੁਰੂ ਵਾਹਿਗੁਰੂ। ਬਹੁਤ ਸੋਹਣਾ ਸਥਾਨ, ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਮਿਹਰ ਕਰਨ। ਇੱਧਰ ਦੇਖੋ ਬਾਹਰਲੇ ਪਾਸੇ ਇਹਨਾਂ ਨੇ ਆਹ ਗਮਲੇ ਕਿੱਡੇ ਸੋਹਣੇ ਰੱਖੇ ਹੋਏ ਆ, ਕਿੱਡੀ ਸੋਹਣੀ ਸਜਾਵਟ ਕੀਤੀ ਹੋਈ ਆ। ਦੇਖੋ ਕੁਦਰਤ ਨਾਲ ਪਿਆਰ ਲੋਕਾਂ ਦਾ ਕਿੰਨਾ ਵਾ, ਦੇਖੋ ਜੀ। ਵਾਹਿਗੁਰੂ ਵਾਹਿਗੁਰੂ, ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ। ਲਓ ਵੀ ਫਾਈਨਲੀ ਮਿੱਤਰੋ ਆਪਾਂ ਗੁਰੂ ਘਰੇ ਦਰਸ਼ਨ ਕਰ ਲਏ ਆ, ਜਿੰਨਾ ਕੁ ਵਲੋਗ ਮੈਂ ਬਣਾ ਸਕਿਆ ਤੁਸੀਂ ਦੇਖ ਹੀ ਲਿਆ। ਬਾਕੀ ਥੋੜ੍ਹਾ ਜਿਹਾ ਵਲੋਗ ਹਲੇ ਖਿੱਚੂੰਗਾ ਕਿ 2-4 ਮਿੰਟ ਦਾ ਹੋਰ ਰੱਖੂੰਗਾ ਮਤਲਬ ਟਾਈਮ ਦੇ ਅਕੋਰਡਿੰਗ। ਅਤੇ ਬਹੁਤ ਬਹੁਤ ਸ਼ੁਕਰ ਵਾਹਿਗੁਰੂ ਜੀ ਦਾ ਦਰਸ਼ਨ ਹੋਏ, ਆਪਾਂ ਬੜੀ ਦੇਰ ਦਾ ਮੈਂ ਮੂੰਹ ਕੱਢਿਆ ਸੀ। ਇੱਕ ਦਿਨ ਆਇਆ ਸੀ ਪਰ ਉਦਣ ਕਾਹਲੀ ਕਾਹਲੀ 'ਚ ਦਰਸ਼ਨ ਹੋ ਕੇ ਚਲ ਗਿਆ ਅਤੇ ਨਾ ਹੀ ਮੈਂ ਕੋਈ ਦਾ ਵਲੋਗ ਬਣਾਇਆ। ਅਤੇ ਅੱਜ ਮੈਂ ਸੋਚਿਆ ਚਲੋ ਯਾਰ ਖੁੱਲ੍ਹੇ ਦਿਨ ਨਾਲ ਦਰਸ਼ਨ ਕਰਕੇ ਜਾਂਦੇ ਹਾਂ, ਅੱਜ ਛੁੱਟੀ ਕੀਤੀ ਸੀ ਜਮੈਟੋ ਤੋਂ। ਅਤੇ ਬਾਕੀ ਬਾਬਾ ਬੁੱਢਾ ਸਾਹਿਬ ਜੀ ਮਿਹਰ ਕਰਨ, ਅਤੇ ਹੁਣ ਚੱਲਦੇ ਹਾਂ ਵਾਪਸੀ ਨੂੰ। ਮਤਲਬ ਚਾਟ ਆ ਗਈ ਆ ਹੜੇ ਵੱਲੇ ਭਰਾਵਾ, ਆਪਾਂ ਕਹਿੰਦੇ ਇੱਥੇ ਚਾਟ ਖਾਣ ਲੱਗੇ ਖਲੋ ਕੇ ਰਸਤੇ ਦੇ ਵਿੱਚ, ਆਪਾਂ ਨਿਕਲਣ ਲੱਗੇ ਇੱਥੋਂ ਬਾਬਾ ਬੁੱਢਾ ਸਾਹਿਬ ਤੋਂ। ਆਹ ਦੇਖੋ, ਅਤੇ ਬਸ ਨਾਲ ਆਪਣੇ ਪਾਰਸ ਭਾਜੀ, ਅਤੇ ਹੁਣ ਖਾ ਕੇ ਮਿਲਦੇ ਫਿਰ ਤੁਹਾਨੂੰ। ਲਓ ਵੀ ਮਿੱਤਰੋ ਗੁਰੂ ਘਰ ਦੇ ਦਰਸ਼ਨ ਕਰਕੇ ਹੁਣ ਆਪਾਂ ਚੱਲੇ ਹਾਂ ਜੀ ਵਾਪਸੀ ਤੇ, ਅਤੇ ਹੁਣ ਆਪਾਂ ਵਾਪਸੀ ਤੇ ਜਾ ਰਹੇ ਹਾਂ ਸ਼ਹਾੜੇ ਵਾਲੇ ਰੋਡ ਥਾਣੀ, ਅਤੇ ਦੇਖਦੇ ਹਾਂ ਜੇ ਰਸਤੇ 'ਚ ਕਿਤੇ ਹੋਰ ਰੁਕਾਂਗੇ। ਅਤੇ ਫਿਲਹਾਲ ਆਪਾਂ ਦਰਸ਼ਨ ਕਰ ਲਏ ਅਤੇ ਬਸ ਚੱਲੇ ਹਾਂ ਜੀ ਵਾਪਸੀ ਦੇ। ਲਓ ਵੀ ਮਿੱਤਰੋ ਹੁਣ ਆਪਾਂ ਇੱਧਰੋਂ ਲੰਘ ਰਹੇ ਜੀ ਛਿਆੜਾ ਸਾਹਿਬ ਲਾਗੋਂ, ਅਤੇ ਬਸ ਬਾਹਰੋਂ ਹੀ ਦਰਸ਼ਨ ਕਰ ਲਵਾਂਗੇ ਕਿਉਂਕਿ ਹੁਣ ਫਿਰ ਹੋਰ ਨਾ ਲੇਟ। ਅਤੇ ਬਾਕੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਗੁਰਦੁਆਰਾ ਸਾਹਿਬ ਛਿਆੜਾ ਸਾਹਿਬ ਇੱਥੇ ਮਾੜਾ ਰੋ। ਲਓ ਜੀ ਮਿੱਤਰੋ ਇੱਥੋਂ ਬਾਹਰੋਂ ਹੀ ਕਰ ਲਓ ਦਰਸ਼ਨ। ਵਾਹਿਗੁਰੂ ਵਾਹਿਗੁਰੂ, ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹੀ ਮਿਹਰ ਕਰਿਓ। ਲਓ ਜੀ ਮਿੱਤਰੋ ਹੁਣ ਆਪਾਂ ਆਏ ਹਾਂ ਜੀ ਖਾਲਸਾ ਕਾਲਜ ਅੰਮ੍ਰਿਤਸਰ ਦੇ ਵਿੱਚ, ਅਤੇ ਪੁਸਤਕ ਮੇਲਾ ਲੱਗਾ ਇੱਥੇ। ਇੱਕ ਕਿਤਾਬ ਲੱਭਣ ਡਿਆ ਸੀ, ਮੈਂ ਕਿਹਾ ਚਲੋ ਵੇਖ ਲੈਂਦੇ ਇੱਥੇ ਜੇ ਲੱਭ ਗਈ ਤਾਂ। ਮੈਂ ਲੱਭਣ ਡਿਆ ਸੀ ਮਿੱਤਰੋ ਸ਼ਿਵ ਕੁਮਾਰ ਬਟਾਵਲੀ ਜੀ ਦੀ ਕਿਤਾਬ, ਜੇ ਆਪਾਂ ਨੂੰ ਲੱਭ ਗਈ ਤਾਂ ਲੈ ਲਾਂਗੇ। ਸਿੰਘਰਾਜ ਪੁਸਤਕ ਮੇਲਾ ਅੰਮ੍ਰਿਤਸਰ ਖਾਲਸਾ ਕਾਲਜ, ਕੌਣ ਆਇਆ ਵਾ, ਐਡੀ ਭੀੜ ਲੱਗੀ ਆ ਮਿੱਤਰੋ। ਕਹਿੰਦੇ ਕਨਵਰ ਗਰੇਵਾਲ ਭਾਈ ਆਏ ਆ ਇੱਥੇ, ਆਹ ਖਲੋਤੇ ਆ। ਕਿਤਾਬਾਂ ਤਾਂ ਇੱਥੇ ਹੈਗੀਆਂ ਪਰ ਉਹ ਨਹੀਂ ਹੈਗੀ ਜਿਹੜੀ ਮੈਂ ਬਣਿਆ ਇਹ 'ਚ ਆ, ਕਿ ਬਿਰਹਾ ਤੂੰ ਸੁਲਤਾਨ ਵਾਲੀ ਆ ਇੱਕ ਸਮੁੱਚੀ ਕਵਿਤਾ, ਪਰ ਮਹਿੰਗੀ ਬੜੀ ਆ ਕਹਿੰਦੀ ਭਾਈ, ਮਹਿੰਗੀ ਯਾਰ ਆਹ ਵਾ ਜੀ ਜੀਵਨੀ।
ਆ ਵਾ ਜੀ ਬਿਰਹਾ ਤੂੰ ਸੁਲਤਾਨ ਅਤੇ ਆ ਵਾ ਸਮੱਚੀ ਕਵਿਤਾ ਜਿਹ 'ਚ ਸਾਰੀਆਂ ਕਵਿਤਾ ਵੇਖ ਲਓ ਕਿੱਡੀ ਮੋਟੀ ਕਿਤਾਬ ਆ 650 ਰੁਪਏ ਦੀ ਆ ਵਧੀਆ ਯਾਰ ਇਹੋ ਜਿਹੀ ਚੀਜ਼ਾਂ ਪੜ੍ਹਨੀਆਂ ਚਾਹੀਦੀਆਂ ਬਜਟ ਆਪਣਾ ਘੱਟ ਆ ਨਹੀਂ ਤਾਂ ਮੈਂ ਲੈ ਆਉਣੀ ਸੀ ਮੇਰਾ ਦਾਗਿਸਤਾਨ ਬਹੁਤ ਫੇਮਸ ਆ ਵੀ ਇਹ ਕਿੰਨੇ ਦਿਨ ਤੱਕ ਚੱਲਣਾ ਮੇਲਾ ਮੇਲਾ ਲਓ ਜੀ ਪੁਸਤਕ ਮੇਲਾ ਆਪਾਂ ਵੇਖ ਲਿਆ ਹੁਣ ਚੱਲੇ ਆਪਾਂ ਵਾਪਸੀ ਤੇ ਲਓ ਜੀ ਮਿੱਤਰੋ ਖਾਲਸਾ ਕਾਲਜ ਨੂੰ ਕਰਕੇ ਬਾਏ ਬਾਏ ਹੁਣ ਚੱਲਾਂ ਜੀ ਮੈਂ ਘਰ ਜਿਹੜੀ ਕਿਤਾਬ ਆਪਾਂ ਲੱਭਣ ਆਏ ਉਹ ਲੱਭੀ ਨਹੀਂ ਹੁਣ ਚੱਲਦੇ ਹਾਂ ਮੈਂ ਸੈਕਿੰਡ ਪਾਰਟ ਲੱਭਣ ਆਇਆ ਸ਼ਿਵਜੀ ਦੀ ਕਿਤਾਬ ਦਾ ਪਰ ਲੱਭਿਆ ਨਹੀਂ ਲਓ ਵੀ ਮਿੱਤਰੋ ਫਾਈਨਲੀ ਆ ਗਏ ਹਾਂ ਜੀ ਘਰੇ ਅਤੇ ਪਹਿਲਾਂ ਆਪਾਂ ਗਏ ਜੀ ਬਾਬਾ ਬੁੱਢਾ ਸਾਹਿਬ ਮੱਥਾ ਟੇਕਣ ਵਾਸਤੇ ਉਸ ਤੋਂ ਬਾਅਦ ਆਪਾਂ ਅੰਦਰੋਂ ਛਿਆੜੇ ਵਾਲੇ ਰੋਡ ਥਾਣੀ ਆਏ ਹਾਂ ਇੱਕ ਸਮਾਨ ਜਿਹਾ ਲੈਣਾ ਸੀ ਛਿਆੜੇ ਤੋਂ ਅਤੇ ਉਸ ਤੋਂ ਬਾਅਦ ਫਿਰ ਖਾਲਸਾ ਕਾਲਜ ਜਾਣ ਦੀ ਸਲਾਹ ਬਣ ਗਈ ਮੈਂ ਲੱਭਣੇ ਸੀ ਕਿਤਾਬ ਬੜੀ ਦੇਰ ਤੋਂ ਲੱਭਣੇ ਸੀ ਸ਼ਿਵ ਕੁਮਾਰ ਬਟਾਵਲੀ ਜੀ ਦੀ ਉਹ ਕਿਤਾਬ ਸੀ ਜਿਹਨੂੰ ਮੈਂ ਪਹਿਲਾਂ ਵੀ ਪੜ੍ਹ ਰਿਹਾ ਸ਼ਾਇਦ ਤਾਂ ਮੈਂ ਦਿਖਾਊਂਗਾ ਵੀ ਕਿਸ ਸਟੋਰੀ 'ਚ ਮੇਰੇ ਇੰਸਟਾਗ੍ਰਾਮ 'ਤੇ ਦੇਖ ਲਿਓ ਭਾਵੇਂ ਹਰਮਨ ਅੰਡਰਸਕੋਰ ਭੁੱਲਰ ਅੰਡਰਸਕੋਰ 96 ਮੇਰੀ ਆਈ ਡੀ ਆ ਅਤੇ ਉਹ ਇੰਸਟਾਗ੍ਰਾਮ ਦੀ ਆਈ ਡੀ ਮੈਂ ਹਾਂ ਚਲੋ ਦੱਸ ਹੀ ਦਿੰਦੇ ਅੱਜ ਦੇ ਵਲੋਗ ਦੇ ਵਿੱਚ ਵੈਸੇ ਵੀ ਮੈਂ ਦੱਸ ਦਿੰਦਾ ਥੋੜ੍ਹੀ ਡਿਸਕ੍ਰਿਪਸ਼ਨ ਦੇ ਵਿੱਚ ਮੈਨਸ਼ਨ ਹੁੰਦੀ ਆ ਅੱਜ ਦਾ ਵਲੋਗ ਜਿਵੇਂ ਕਿ ਮੈਂ ਸ਼ੁਰੂ ਕੀਤਾ ਸੀ ਜਿਵੇਂ ਮਤਲਬ ਡੇਲੀ ਰੂਟੀਨ ਵਿੱਚ ਜਿਵੇਂ ਵੀ ਹੈ ਨਾ ਅੱਜ ਵਿਹਲੇ ਹੈਗੇ ਸੀ ਅਤੇ ਮੈਂ ਸੋਚਿਆ ਚਲੋ ਯਾਰ ਪਹਿਲਾਂ ਗੁਰੂ ਘਰ ਦਰਸ਼ਨ ਕਰਨੇ ਆਉਂਦੀ ਵਾਰੀ ਫਿਰ ਆਪਾਂ ਚਲੋ ਉੱਧਰ ਚ ਲੱਗੇ ਅਤੇ ਉੱਦਾਂ ਤਾਂ ਵੈਸੇ ਉੱਥੇ ਖਾਲਸਾ ਕਾਲਜ ਕਨਵਰ ਭਾਈ ਵੀ ਆਏ ਪੂਰਨ ਚੰਦ ਵਡਾਲੀ ਜੀ ਵੀ ਆਏ ਸੀ ਅਤੇ ਪਰ ਇੰਨਾ ਸਮਾਂ ਨਹੀਂ ਸੀ ਮੈਨੂੰ ਹੁਣ ਘਰ ਆਉਂਦੇ ਹੁੰਦੇ ਵੀ 5:30 ਹੋ ਗਏ ਆ 6:45 ਦਾ ਟਾਈਮ ਹੋਣ ਡਿਆ 5:45 ਦਾ ਅਤੇ ਇੰਨਾ ਸਮਾਂ ਫਿਰ ਉੱਥੇ ਜ਼ਿਆਦਾ ਲੱਗ ਜਾਣਾ ਸੀ ਇਸ ਕਰਕੇ ਮੈਂ ਬਹੁਤਾ ਲੰਬਾ ਵਲੋਗ ਨਹੀਂ ਖਿੱਚਿਆ ਅਤੇ ਜਿੰਨਾ ਕੁ ਵਲੋਗ ਬਣਿਆ ਤੁਸੀਂ ਸ਼ੇਅਰ ਕਰ ਦਿਓ ਚੈਨਲ ਸਬਸਕ੍ਰਾਈਬ ਕਰ ਲਓ ਮੈਂ ਮਿਲੂ ਤੁਹਾਨੂੰ ਇੱਕ ਨਵੇਂ ਵਲੋਗ ਨਾਲ ਸੋ ਉਨੀ ਦੇਰ ਲਈ ਸਤਿ ਸ੍ਰੀ ਅਕਾਲ ਬਹੁਤ ਬਹੁਤ ਸ਼ੁਕਰੀਆ ਸਭ ਤੋਂ ਜ਼ਿਆਦਾ